दोस्तों जिहड़े अपने जिहड़े किसान आगू ने उन्हां दे इत्थे जिहड़ा हैगा खड़े ने, थोड़ा इधर आ जाओगे रेंज आ लाइव चली जांदा, आपां सीधा लाइव ही मार दे हुंदे आ। जगिंदर जी एक सैकंड जी, जिहड़ा हैगा तुसीं देख रहे हो जिहड़े किसान आगू ने साडे सत्कारयोग सारे किसान आगू खड़े ने। डाला साहब एक ही साडे जिहड़ा हैगा हुण दिमागां दे विच शंका, साडे सारिआं दे शंका नहीं कहिंदे भई जिवें आपां कहिए शाह मुहम्मद आ इक सरकार वाजों फौजां जित के अंत नूं हारियां ने, सरकार हुण साडी तुसीं हो, असीं लड़े मुद्दकी दी लड़ाई तो ज़्यादा भैड़ी लड़ाई नाल लड़ी, जिहना अंग्रेज़ वढ़ते सीगे आपां, पर साडे मौके ते आगू जिहड़े कुछ इधरों उधर जा वड़े सी, सारे बंदे कहिंदे आ भी जे साडे आगू खड़े रहे ना तां चाहे सानूं इत्थे वढ़ दिओ। मैं लोकां नाल गल करदा, हरेक कहिंदा मेरे गोली वज जे पिंड नहीं बिना तीन कानून जिहड़े पूरी तरह रद्द कराए मुड़ना, की तुसीं की कहना चाहोगे? ते देखो सब तो वड्डी गल तो यह है कि अज सारे शायद सारे किसानों को तो ना पता हो इन्हों कानूनों ने की नुकसान करना है। बिल्कुल जी, लेकिन असं इन्होंने कानूनों को स्टडी कर लिया है, सानू पता है कि इन्होंने कानूनों ने बहुत बड़ा नुकसान करना है। हाँ जी हाँ जी, तो जो नुकसान करना ना, असं खुद खेती करने वाले किसान हैं। हाँ जी हाँ जी, तो साड़ी औलाद का वो नुकसान बराबर है जिहड़ा नुकसान आम किसानों का। असं ये किवें होण देवांगे, भावें सानू किदे भी कुरबानी देनी पवे जिहदे विच पूरे देश दीआं किसान जथेबंदीआं लगभग 500 किसान जथेबंदीआं दे नुमाइंदिआं ने भाग लिया है और ਵੱਡੀ ਪੱਧਰ ਦੇ ਉੱਤੇ ਇਸ ਅੰਦੋਲਨ ਨੇ ਪੂਰੇ ਦੇਸ਼ ਦੇ ਵਿੱਚ ਉੱਠਣਾ। ਅੰਡਲਿਆ ਸਾਹਿਬ ਲਾਸਟ ਵਾਰੀ ਕਹਿੰਦਾ ਤੁਸੀਂ ਵੀ ਜਾਣਾ, ਦੇਖੋ ਇੱਕ ਗੱਲ ਹੈ ਵੀ ਜਿਵੇਂ ਆਪਾਂ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਸੀਗੇ ਜਾਂ ਉਦੋਂ ਬਾਅਦ ਆਪਾਂ ਕਹਿੰਦੇ ਪਿਛਲੇ ਟਾਈਮ ਦੇ ਵਿੱਚ, ਅੱਜ ਤੁਸੀਂ ਸਾਡੇ ਆਗੂ ਹੋ ਵੀ ਬਸ ਇੰਨਾ ਕਾ ਜਿਹੜਾ ਹੈਗਾ ਤੁਹਾਡੇ, ਤੁਸੀਂ ਇੱਥੋਂ ਤੱਕ ਲੈ ਕੇ ਆਏ ਹੋ ਸਾਨੂੰ, ਸਾਨੂੰ ਉਦੋਂ ਪਤਾ ਵੀ ਨਹੀਂ ਸੀ ਜਦੋਂ ਅੰਦੋਲਨ ਚਲਾਇਆ ਵੀ ਜਿਹੜਾ ਹੈਗਾ ਕੱਲ੍ਹ ਨੂੰ ਜਿਹੜਾ ਤੁਹਾਡੀ ਮੀਟਿੰਗ ਆ ਉਹਦੇ ਵਿੱਚ ਤੁਸੀਂ ਜਿਹੜਾ ਕਿਸਾਨਾਂ ਦਾ ਪੱਖ ਆ ਜਿਹੜਾ ਮਜ਼ਬੂਤੀ ਨਾਲ ਰੱਖੋਗੇ, ਅਤੇ ਚਾਹੇ ਸਾਨੂੰ 10 ਮੀਟਿੰਗਾਂ ਹੋਰ ਕਰਨੀਆਂ ਪਏ, ਚਾਹੇ ਸਾਨੂੰ 6 ਮਹੀਨੇ ਬਹਿਣਾ ਪਵੇ, ਅਤੇ ਇੱਥੋਂ ਜਿਹੜਾ ਹੈਗਾ ਕੋਸ਼ਿਸ਼ ਇਹੀ ਹੈ ਜਗਿੰਦਰ ਜੀ ਕਿਸਾਨਾਂ ਦਾ ਪੱਖ ਪੂਰੀ ਤਰ੍ਹਾਂ ਮਤਲਬ ਠੋਕ ਵਜਾ ਕੇ ਰੱਖਿਆ ਜਾਵੇ ਔਰ ਇਹਦੇ 'ਚ ਕੋਈ ਝਿਝਕਣ ਵਾਲੀ ਜਾਂ ਕੋਈ ਕਿਸੇ ਤਰ੍ਹਾਂ ਦਾ ਜਗਿੰਦਰ ਜੀ ਹੱਟ ਮਹਿਸੂਸ ਕਰਨ ਵਾਲੀ ਗੱਲ ਨਹੀਂ ਹੈ, ਕਿਸਾਨਾਂ ਦਾ ਪੱਖ ਠੋਕ ਕੇ ਰੱਖਿਆ ਜਾਵੇ ਕੋਈ ਇਹੋ ਜਿਹੀ ਗੱਲ ਨਹੀਂ। ਬਿਲਕੁਲ, ਸਾਡੇ ਨਾਲ ਜਗਿੰਦਰ ਯਾਦਵ ਜੀ ਨੇ, ਇਹਨਾਂ ਨੇ ਜਾਣਾ ਵੀ ਆ। ਸਰ ਮੈਂ ਆਪਸੇ ਇੱਕ ਹੀ ਬਾਤ ਪੁੱਛਣਾ ਚਾਹਤਾ ਹੂੰ कि कल को जो होने वाली मीटिंग में आपकी तरफ से, क्योंकि ये कहा जाता है भी हम पंजाबी लड़ते बहुत हैं लेकिन टेबल टॉक पे जाके कई बार हमारे से कुछ ना कुछ ऐसा हो जाता है कि हम फिर से पीछे 30-40 साल चले जाते हैं, तो आपकी पूरी तरह प्रेपरेशन है कल को जैसे आपने गवर्नमेंट के साथ मीटिंग और उसके बारे में? वो जमाने नहीं रहे जब किसान जमीन पे लड़ाई लड़ रहते थे, टेबल पे हार जाते थे, अब जमाना बदल गया है। किसानों के लोग, किसानों के बच्चे पढ़ते हैं, समझदार हैं, कानून समझते हैं। सरकार ने यही सोचा था कि 3 कानूनों का किसानों को पता ही नहीं लगेगा 1-2 साल तक, लेकिन इस बार पंजाब के किसान ने जितना तेज़ी से पकड़ा इसका मतलब है जमाना बदल गया है और इस बदले हुए जमाने में किसान जमीन की लड़ाई लड़ता है तो कागज़ की लड़ाई भी जानता है, जीते। बिल्कुल, तो और आप लास्ट बार सर डलिया साहब एक महीने दस्यो भी ये 8 तुम हम सरकार 8 कानून से गल करते हो या 3 ही गल कर रहे हो अजकल या 5 से कर रहे हो? 8 मंगा की गल है लेकिन मेन गल है जी कानून रद्द कराने नाल, मतलब एक कानून बनवाना कि किसानों की जी फसल का जरा मिनीम सपोर्ट प्राइस हो गए तो मिनीम सपोर्ट प्राइस के उत्ते विकन की गारंटी हो। बिल्कुल, नाल पराली वाला जो इन्होंने सानू जुर्माना करने वास्ते एक कानून बनाया रद्द हो गए और जरा 2020 बिजली एक्ट है जरा रद्द हो गए, इन्होंने उत्ते साड़ी मेन फोकस है। बिल्कुल, चलो तुसी सर जाना भी होना है, जेकर कोई होर किसान आगू मैं फड़न की कोशिश करदा, देखो लगातार शेयर करते रहो, इत्थे मीटिंग हुई, मीटिंग तो बाद हजे किसी मीडिया कर्मी नहीं आ, तुहाडा भरा ही आ, पर राते रात जिहड़ा मार के छाल वज्जिया भाई बाबा उहनूं मारी भाजपा चले रहिणूं, बुलाओ एक मिनट ही बुलाओ सर, सर सर एक मिनट वास्ते सर, सर इधर सर आप तैयार नहीं हुआ उसका जो आ जा यार भाई इन्होंने की टिकट करना।
ਇਧਰੋਂ ਬਾਈ ਕਿਹੜੀ ਯੂਨੀਅਨ ਨਾਮ ਕੀ ਹੈ ਤੁਹਾਡਾ ਮਾੜਾ ਦੱਸ ਦੋਗੇ ਥੋੜਾ ਜਿਹਾ ਮੈਂ ਸੁਰਿੰਦਰ ਸਿੰਘ ਲੱਖੋਵਾਲ ਜਨਰਲ ਸੈਕਟਰੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਲੱਖੋਵਾਲ ਯੂਨੀਅਨ ਤੋਂ ਹੈਗੇ ਹੋ ਤੁਸੀਂ ਲੱਖੋਵਾਲ ਸਾਹਿਬ ਕੀ ਕਹਿਣਾ ਚਾਹੋਗੇ ਵੀ ਘੱਟੋ ਘੱਟ ਆਪਾਂ ਕੀ ਲੈ ਕੇ ਘੱਟੋ ਘੱਟ ਕੀ ਲੈ ਕੇ ਨਿਕਲਾਂਗੇ ਇੱਥੋਂ ਅਸੀਂ ਸਾਨੂੰ ਪੂਰੀ ਉਮੀਦ ਆ ਵੀ ਅਸੀਂ ਜਿਹੜੇ ਇਹਨੂੰ ਵਾਪਸ ਕਰਾ ਕੇ ਜਿਹੜੇ ਤਿੰਨ ਕਾਨੂੰਨ ਬਣੇ ਉਹਨਾਂ ਨੂੰ ਅਸੀਂ ਵਾਪਸ ਕਰਾਵਾਂ ਜਾ ਕੇ ਜਾਵਾਂਗੇ ਇੱਦੋਂ ਘੱਟ ਅਸੀਂ ਸਮਝੌਤਾ ਨਹੀਂ ਕਰਾਂਗੇ ਘੱਟੋ ਘੱਟ ਸਮਝੌਤਾ ਤੁਸੀਂ ਨਹੀਂ ਕਰੋਗੇ ਅਤੇ ਜੇਕਰ ਕਿਤੇ ਬਿਨਾਂ ਘੱਟੋ ਘੱਟ ਸਮਝੌਤਾ ਕਰਕੇ ਜਾ ਵੜੇ ਫਿਰ ਪੰਜਾਬੀ ਮੈਂ ਉਹਨਾਂ ਨੂੰ ਤਾਂ ਨਹੀਂ ਸਮਝਾ ਸਕਦਾ ਹਿੰਦੀ ਵਾਲਿਆਂ ਨੂੰ ਕਿਵੇਂ ਕਰਦੇ ਹੁੰਦੇ ਆ ਨਹੀਂ ਬਣਨੇ ਉਹ ਲੋਕ ਇਹ ਕਹਿੰਦੇ ਵੀ ਜੇ ਮੋਦੀ ਨੇ ਚਲੋ ਮਾਰਤਾ ਉਹਦਾ ਇੰਨਾ ਦੁੱਖ ਨਹੀਂ ਹੋਣਾ ਅਤੇ ਜੇਕਰ ਸਾਡੇ ਆਗੂ ਮਾਰ ਗਏ ਫਿਰ ਇਹ ਝੱਲਿਆ ਵੀ ਨਹੀਂ ਜਾਣਾ ਦਰਸ਼ਨਪਾਲ ਜੀ ਵੈਸੇ ਤੁਹਾਡਾ ਤਾਂ ਹੀ ਫੇਸ ਬਹੁਤ ਦੇਖਿਆ ਟੀਵੀ ਤੇ ਅੱਜ ਤੁਹਾਨੂੰ ਸਿੱਧਾ ਪੜ ਲਿਆ ਇਹ ਸਿੱਧੇ ਸਾਰੇ ਸਾਰਾ ਪੰਜਾਬ ਕਹਿੰਦਾ ਜਗਿੰਦਰ ਜੀ ਖੜ ਜਾਓ ਇੱਕ ਮਿੰਟ ਅਸੀਂ ਲੋਕਾਂ ਵਾਸਤੇ ਗੱਲ ਕਰਦੇ ਹਾਂ ਉਹ ਕਹਿੰਦੇ ਜੇ ਸਾਰਾ ਮੈਂ ਨਹੀਂ ਕੋਈ ਬਾਤ ਨਹੀਂ ਇੰਟਰਵਿਊ ਨਹੀਂ ਮੈਨੂੰ ਐਂ ਦੱਸੋ ਵੀ ਘੱਟੋ ਘੱਟ ਉਹ ਕਹਿੰਦੇ ਆ ਵੀ ਕਿਤੇ ਸਾਡੇ ਜੇ ਆਗੂ ਨਾ ਕਿਤੇ ਇਹੋ ਜਿਹਾ ਕੁਝ ਕਰ ਦੇਣ ਵੀ ਮੋਦੀ ਤੇ ਸਾਨੂੰ ਘੱਟ ਗੁੱਸਾ ਆਉਣਾ ਆਗੂਆਂ ਤੇ ਫਿਰ ਸਾਰੀ ਜਿਹੜੀ ਬਲੇਮ ਚੜੀ ਜਾਣ ਇਹ ਭਾਈ ਮੈਨੂੰ ਲੱਗਦਾ ਉਹ ਜਗਿੰਦਰ ਯਾਦਵ ਫਿਰ ਬਿਲਕੁਲ ਬਿਲਕੁਲ ਨਹੀਂ ਨਹੀਂ ਬਿਲਕੁਲ ਡੱਲੇਵਾਲ ਸਾਹਿਬ ਜਿਹੜਾ ਹੈਗਾ ਇਹ ਚੱਲੀ ਜਾਂਦਾ ਨਹੀਂ ਨਹੀਂ ਚਲਾ ਤਾ ਚਲ ਕੋਈ ਚੱਕਰ ਨਹੀਂ ਉਹ ਵਿਚਾਰਾ ਹੈ ਮੈਂ ਮਹਾਰਾਸ਼ਟਰ ਵਾਲਾ ਭਜਾ ਬੈਠਾ ਹੈ ਨਾ ਉਹਨੂੰ ਫੜਾਂ ਵਿਚਾਰੇ ਨੂੰ ਮਹਾਰਾਸ਼ਟਰ ਵਾਲਿਓ ਆਏ ਬਾਈ ਯਾਰ ਮਾੜਾ ਜਿਹਾ ਸਾਡਾ ਚੰਦਰਪਾਲ ਤਾਂ ਕ੍ਰਾਂਤੀਕਾਰੀ ਵਾਲਾ ਤਾਂ ਨਿਕਲ ਗਿਆ ਬਹਿ ਬਹਿ ਕੇ ਆ ਜਾ ਭੱਜ ਕੇ ਬਾਈ ਇੱਧਰ ਜਿਹੜਾ ਹੈਗਾ ਜਿਸਕਾ ਨਾਮ ਨਹੀਂ ਜਾਣਦਾ ਕਹਿੰਦੇ ਇੰਟਰਵਿਊ ਕਿਉਂ ਕਰ ਰਹੇ ਹੋ ਵੀ ਅਸੀਂ ਕਿਹੜਾ ਹੁਣ ਤੱਕ ਪੱਤਰਕਾਰ ਹੀ ਸੀਗੇ ਠੀਕ ਕੀਤਾ ਵਾਧੂ ਦਾ ਕੌਣ ਦੇਖ ਨਹੀਂ ਬਣਾਉਣਾ ਬੰਦਾ ਕਿਤੇ ਸਰ ਪਲੀਜ਼ ਮੈਂ ਸੋਰੀ ਆਪਸੇ ਮਾਫੀ ਚਾਹਤਾ ਆਪ ਮਹਾਰਾਸ਼ਟਰ ਸੇ ਹੋ ਮਹਾਰਾਸ਼ਟਰ ਮੇਂ ਕਿਸਾਨੋ ਕੀ ਹਾਲਤ ਕੈਸੀ ਹੈ ਵਹਾਂ ਪੇ ਕਾਫੀ ਸੋਕਾ ਵਗੈਰਾ ਕੀ ਪ੍ਰੋਬਲਮ ਰਹੀ ਹੈ ਪਿਛਲੇ ਨਹੀਂ ਦੇਖੀਏ ਤਿੰਨ ਸਾਲ ਸੇ ਹਮ ਕਰਜ਼ ਮੁਕਤੀ ਔਰ ਪੂਰਾ ਦਾਮ ਇਸਕੇ ਲੀਏ ਲੜਾਈ ਲੜ ਰਹੇ ਹੈ ਸਰਕਾਰ ਕੇ ਸਾਥ ਮੇਂ ਔਰ ਮਹਾਰਾਸ਼ਟਰ ਮੇਂ ਅਭੀ ਮਹਾ ਵਿਕਾਸ ਅਗਾੜੀ ਕੀ ਸਰਕਾਰ ਜਬ ਆਈ ਤੋ ਕਰਜ਼ਾ ਮਾਫ ਹੁਆ ਥਾ ਲੇਕਿਨ ਬੀਚ ਮੇਂ ਯੇ ਸਰਕਾਰ ਡੇਥ ਵਾਰੰਟ ਮੋਦੀ ਸਰਕਾਰ ਲੈ ਕੇ ਆਈ ਕਿਸਾਨੋ ਕਾ ਤਿੰਨ ਕਾਨੂੰਨ ਤੋ ਇਸਕੇ ਖਿਲਾਫ ਕੇ ਲੜਾਈ ਜਾਰੀ ਹੈ ਇਸ ਲਾਈਵ ਵੀਡੀਓ ਕੇ ਜ਼ਰੀਏ ਮੈਂ ਕਿਸਾਨੋ ਕੋ ਇਤਨਾ ਹੀ ਬਤਾਨਾ ਚਾਹੂੰਗਾ ਕਿ ਪੰਜਾਬ ਕਾ ਕਿਸਾਨ ਇਸ ਲੜਾਈ ਮੇਂ ਅਕੇਲਾ ਨਹੀਂ ਹੈ ਪੂਰੇ ਦੇਸ਼ ਕਾ ਕਿਸਾਨ ਆਪਕੇ ਸਾਥ ਮੇਂ ਹੈ ਮਹਾਰਾਸ਼ਟਰ ਕਾ ਕਿਸਾਨ ਆਪਕੇ ਸਾਥ ਮੇਂ ਹੈ ਦੇਖੀਏ ਮਹਾਰਾਸ਼ਟਰ ਔਰ ਪੰਜਾਬ ਕਾ ਬਹੁਤ ਗਹਿਰਾ ਰਿਸ਼ਤਾ ਹੈ ਆਪਕੇ ਗੁਰੂ ਨਾਨਕ ਜੀ ਬਸੇ ਹੈ ਹਮਾਰੇ ਮਹਾਰਾਸ਼ਟਰ ਮੇਂ ਹਮਾਰੇ ਸੰਤ ਨਾਮਦੇਵ ਜੀ ਆਏ ਹੈ ਆਪਕੇ ਗੁਮਾਨ ਪੰਜਾਬ ਮੇਂ ਜਬ ਭਗਤ ਸਿੰਘ ਜੀ ਫਾਂਸੀ ਪਰ ਚੜੇ ਥੇ ਤੋ ਉਨਕੇ ਸਾਥ ਮੇਂ ਮਹਾਰਾਸ਼ਟਰ ਕੇ ਮਾਟੀ ਕਾ ਸਪੂਤ ਸੁਖਦੇਵ ਵੀ ਫਾਂਸੀ ਪੇ ਚੜਾ ਥਾ ਜਬ ਬਾਰਡਰ ਪੇ ਸਿੱਖ ਰੈਜੀਮੈਂਟ ਲੜਤੀ ਹੈ ਤੋ ਮਰਾਠਾ ਵੀ ਰੈਜੀਮੈਂਟ ਵੀ ਉਨਕੇ ਸਾਥ ਮੇਂ ਕੰਧੇ ਸੇ ਕੰਧੇ ਮਿਲਾ ਕਰ ਲੜਤੀ ਹੈ ਅਗਰ ਕਿਸਾਨੋ ਕੇ ਉੱਪਰ ਯਹਾਂ ਪੇ ਗੋਲੀ ਚਲਾਏਗੀ ਤੋ ਮਰਾਠੀ ਮਰਾਠੀ ਮਹਾਰਾਸ਼ਟਰ ਕੇ ਵੀ ਕਿਸਾਨ ਆਪਕੇ ਸਾਥ ਮੇਂ ਹੈ ਗੋਲੀ ਝੇਲਨੇ ਕੇ ਲੀਏ ਆਰ ਪਾਰ ਕੀ ਲੜਾਈ ਹੈ ਜੀਤ ਕਰ ਹੀ ਜਾਣਾ ਹੈ ਧੰਨਵਾਦ ਚਲੋ ਸ਼ੁਕਰੀਆ ਬਾਈ ਤੁਹਾਡਾ ਬਹੁਤ ਜ਼ਿਆਦਾ ਅਸਲ ਦੇ ਵਿੱਚ ਆਪਾਂ ਦੇਖ ਗਏ ਹਾਂਜੀ ਤੁਸੀਂ ਉਹ ਯਾਰ ਉਹ ਪਤਾ ਕੀ ਹੈ ਉਹ ਯਾਰ ਆਪਾਂ ਨੂੰ ਐਡਾ ਕੋਈ ਚੱਕਰ ਬਾਈ ਤੁਹਾਡਾ ਕਿਹੜੀ ਯੂਨੀਅਨ ਹਾਂ ਛੱਡ ਪੇਜ ਦਾ ਨਾਮ ਕੀ ਹੈ ਮੇਰਾ ਨਾਮ ਗੁਰਪ੍ਰੀਤ ਕੋਟਲੀ ਹੈ ਪੇਜ ਦਾ ਨਾਮ ਗੁਰਪ੍ਰੀਤ ਕੋਟਲੀ ਹੈ ਇੱਕ ਮਿੰਟ ਮੇਰੀ ਹਾਂਜੀ ਇੱਕ ਮਿੰਟ ਹਾਂਜੀ ਨਹੀਂ ਨਹੀਂ ਮੈਂ ਤਾਂ ਵੇਲਾ ਕਿਸਾਨ ਬੰਦਾ ਮੈਂ ਸ਼ੇਅਰ ਕਰ ਦੇ ਓਕੇ ਜੇ ਬੰਦਿਆਂ ਨੇ ਕੋਈ ਗੱਲਬਾਤ ਕਰਨੀ ਵੀ ਤਾਂ ਆਮ ਕਿਸਾਨ ਬੰਦੇ ਨਹੀਂ ਤੈਨੂੰ ਵੀ ਸ਼ਾਇਦ ਪਤਾ ਯਾਰ ਵੀਰ ਸਿੰਘ ਜੋ ਮਰਜੀ ਹੈ ਨਾ ਕੀ ਨਹੀਂ ਹੁੰਦੇ ਆਮ ਕਿਸਾਨ ਬੰਦਾ ਯਾਰ ਆਮ ਪਿੰਡੂ ਬੰਦਾ ਮੈਂ ਅੱਛਾ ਜੱਟ ਚੱਕ ਜੀ ਨੂੰ ਕਹਿੰਦੇ ਹੁੰਦੇ ਨੇ ਹਾਂ ਹਾਂ ਇਹ ਗੱਲ ਤਾਂ ਤੈਨੂੰ ਪਤਾ ਵੀ ਜੇ ਕੋਈ ਇਹੋ ਜਿਹੀ ਗੱਲਬਾਤ ਹੋ ਗਈ ਯਾਰ ਅਸੀਂ ਧਰਨੇ ਤੇ ਬੈਠੇ ਟਰਾਲੀਆਂ ਸੀ ਮੈਂ ਘੱਟੋ ਘੱਟ ਆਪਣੇ ਏਰੀਆ ਸਮਰਾਲ ਏਰੀਆ ਵਿੱਚੋਂ ਨਹੀਂ ਮੈਂ ਮੰਨ ਲਈ ਗੱਲ 50 ਟਰਾਲੀਆਂ ਲੈ ਕੇ ਆਇਆ ਨਹੀਂ ਮੈਂ ਟਰਾਲੀਆਂ ਕੁਝ ਵਿੱਚ ਕਿਸਾਨ 50 ਪਿੰਡਾਂ ਦੇ ਕਿਸਾਨ ਨੇ ਉਹਦੇ ਵਿੱਚ ਹਾਂ ਹਾਂ
ਮੈਨੂੰ ਵੀ ਚਲਾਉਣ ਦੇ ਆਪਦਾ ਕੰਮ ਜਿਹੜਾ ਹੈਗਾ ਦੇਖੋ ਦੋਸਤੋ ਜਿਹੜਾ ਇੱਥੇ ਜਿਹੜਾ ਹੁਣੇ ਇੱਥੇ ਮੀਟਿੰਗ ਹੋ ਕੇ ਹਟੀ ਆ ਜਿਹੜੇ ਕਿਸਾਨ ਜਥੇਬੰਦੀਆਂ ਨੇ ਜਿਨ੍ਹਾਂ ਨੇ ਸਵੇਰੇ ਜਿਹੜਾ ਹੈਗਾ ਮੋਦੀ ਗੌਰਮੈਂਟ ਨਾਲ ਮੀਟਿੰਗ ਕਰਨੀ ਹੈ ਸੋ ਜਿਹੜਾ ਹੈਗਾ ਤੁਹਾਡਾ ਭਰਾ ਫਿਰ ਤੁਹਾਨੂੰ ਪਤਾ ਹੈ ਤਾਂ ਮੱਖੀ ਵਰਗ ਜਿੱਧਰਲੇ ਪਾਸੇ ਚੌਂਟ ਗਿਆ ਪਰ ਚੌਂਟੇ ਹੀ ਰਹਿੰਦਾ ਹੈ ਨਾ ਉਹ ਕੁਝ ਕੁ ਬੰਦੇ ਗੁੱਸਾ ਵੀ ਕਰਕੇ ਕਹਿੰਦੇ ਸਾਡਾ ਨਾਂ ਤਾਂ ਜਾਣਦਾ ਨਹੀਂ ਮੈਂ ਕਿਹਾ ਤੁਹਾਡੇ PhD ਕਰਤੀ ਆ ਸਾਡੇ ਤੇ ਭੀੜ ਪਈ ਆ ਤੁਹਾਡੇ ਨਾਲ ਖੜੇ ਆ ਤੇ ਸਾਡੇ ਤੇ ਹੈਗਾ ਮੈਨੂੰ ਬਾਈ ਬੋਲ ਲੈਣ ਦੇਣਾ ਯਾਰ ਬਾਈ ਤੂੰ ਹੈ ਉੱਥੇ ਵੀਰ ਬਣ ਮੈਂ ਖੜ ਜਾ ਯਾਰ ਵੀਰ ਬਣ ਕੇ ਮੈਨੂੰ ਕਰ ਲੈਣ ਦੇ ਇੱਥੇ ਭਰਾ ਮੈਨੂੰ ਤਾਂ ਖੜਨਾ ਪੈਂਦਾ ਕਿਉਂਕਿ ਮੈਂ ਵਾਈਫਾਈ ਛਡਾਇਆ ਵਾ ਇੱਥੇ ਰੇਂਜ ਹੈ ਨਹੀਂ ਗੀ ਉਹ ਬਾਈ ਨੇ ਛੱਡਿਆ ਪਿਆ ਸੋ ਬੇਸਿਕਲੀ ਜਿਹੜਾ ਹੈਗਾ ਇਹਨਾਂ ਦਾ ਸਾਫ ਸਾਫ ਕਹਿਣਾ ਮੈਂ ਜੋਗਿੰਦਰ ਯਾਦਵ ਨਾਲ ਪਹਿਲਾਂ ਵੀ ਜਦੋਂ ਇੱਥੇ ਖਾਣਾ ਖਾਈ ਜਾਂਦੇ ਸੀਗੇ ਉਹਨਾਂ ਨਾਲ ਗੱਲਬਾਤ ਕੀਤੀ ਮੈਂ ਉਹਨਾਂ ਨੂੰ ਪੁੱਛਿਆ ਵੀ ਜੋਗਿੰਦਰ ਜੀ ਜਿਹੜਾ ਹੈਗਾ ਤੁਸੀਂ ਬਾਹਰ ਜਾ ਕੇ ਗੱਲਬਾਤ ਸਾਡੇ ਨਾਲ ਕਰੋਗੇ ਉਹ ਕਹਿੰਦਾ ਮੈਂ ਥੋੜ੍ਹਾ ਜਿਹਾ ਬਾਈ ਬਿਜ਼ੀ ਹਾਂ ਮੈਂ ਹੁਣ ਜਿਹੜਾ ਪੇਪਰ ਤਿਆਰ ਕਰਨਾ ਰਾਤ ਨੂੰ ਬਹਿ ਕੇ ਜਿਹੜਾ ਸਾਰਾ ਕੁਝ ਕਰਨਾ ਤੜਕੇ ਗਵਰਨਮੈਂਟ ਨੂੰ ਦੇਣੇ ਆ ਵੀ ਆਹ ਚੀਜ਼ਾਂ ਫਿਰ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ 8 ਕਾਨੂੰਨਾਂ ਨੂੰ ਰੱਦ ਕਰਾਓਗੇ ਜਿਹੜੇ ਹੈਗੇ ਆ ਕਿਉਂਕਿ 3 ਤਾਂ ਆਪਾਂ ਨੂੰ ਪਤਾ ਹੀ ਹੈ ਚੌਥਾ ਪਰਾਲੀ ਵਾਲਾ 5ਵਾਂ ਆਪਾਂ ਕਹੇਗਾ ਬਿਜਲੀ ਵਾਲਾ 6ਵਾਂ ਜਿਹੜੇ ਹੈਗੇ ਆ ਪੋਲੀਟੀਕਲੀ ਜਿਹੜੇ ਹੈਗੇ ਆ ਖਾਸ ਕਰਕੇ ਜਿਵੇਂ ਚੰਗੇ ਪ੍ਰੋਫੈਸਰ ਵਿਦਵਾਨ ਬੰਦੇ ਇਹਨਾਂ ਨੇ ਜੇਲ੍ਹਾਂ 'ਚ ਧੱਕੇ ਹੋਏ ਕਿ ਉਹਨਾਂ ਨੂੰ ਅਤੇ 2 ਹੋਰ ਆ ਪਰ ਉਹਨਾਂ ਦਾ ਇਹ ਕਹਿਣਾ ਸੀ ਕਿ ਅਸੀਂ ਘੱਟੋ ਘੱਟ ਜਿਹੜਾ ਹੈਗਾ 3 ਤਾਂ ਰੱਦ ਕਰਾਵਾਂਗੇ ਬਾਕੀ ਜੋ ਸਰਕਾਰ ਸਾਨੂੰ ਦੇ ਦੂਗੀ ਅਸੀਂ ਲੈ ਲਾਂਗੇ ਮਤਲਬ ਕਿ ਉਹਨਾਂ ਦਾ ਸਿੱਧਾ ਸਿੱਧਾ ਸਪਸ਼ਟ ਹੈ ਜਿੱਥੋਂ ਤੱਕ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਹੈ ਅਤੇ ਖਾਸ ਕਰਕੇ ਤੁਹਾਨੂੰ ਪਤਾ ਤੁਹਾਡਾ ਭਰਾ ਆਪਾਂ ਲਾਈਵ ਹੀ ਕਰਨਾ ਹੈਗਾ ਗੁਰਪ੍ਰੀਤ ਕੋਟਰੀ ਲਾਈਵ ਹੀ ਚੱਲਣਾ ਹੈ ਅਤੇ ਮੈਂ ਜਿਹੜਾ ਹੈਗਾ ਵੀਡੀਓ ਪਹਿਲਾਂ ਕਹਿੰਦੇ ਸੀ ਬਣਾ ਲਓ ਮੈਂ ਕਿਹਾ ਨਹੀਂ ਜੀ ਆਪਾਂ ਸਿੱਧਾ ਹੀ ਲਾਈਵ ਹੀ ਦਿਖਾਵਾਂਗੇ ਨਾ ਆਪਾਂ ਫਿਲਟਰ ਕਰਨਾ ਅਤੇ ਨਾ ਹੀ ਕਰਾਉਣਾ ਚਾਹੇ ਕਰੇ ਨਾ ਕੋਈ ਨਾ ਕਰੇ ਪਰ ਡੱਲੇਵਾਲ ਸਾਹਿਬ ਨੇ ਸਿੱਧੀ ਗੱਲ ਕਹੀ ਉਹ ਕਹਿੰਦਾ ਵੀ ਜਿਹੜਾ ਪੁੱਤ 3 ਕਾਨੂੰਨ ਆ ਰੱਦ ਕਰਾ ਕੇ ਜਾਵਾਂਗੇ ਸਾਡੇ 'ਤੇ ਭਰੋਸਾ ਰੱਖੋ ਉਹ ਤੋਂ ਬਾਅਦ ਜਿਹੜਾ ਦਰਸ਼ਨਪਾਲ ਜੀ ਆ ਉਹ ਬਿਨਾਂ ਗੱਲ ਕੀਤੇ ਮੈਨੂੰ ਲੱਗਦਾ ਚੱਲ ਗਏ ਉਹ ਕਹਿੰਦੇ ਉਹਨਾਂ ਨੂੰ ਮੈਨੂੰ ਲੱਗਦਾ ਇੱਕ ਗੱਲ ਦਾ ਗੁੱਸਾ ਹੋ ਗਿਆ ਵੀ ਭਾਈ ਮੈਂ ਦਰਸ਼ਨਪਾਲ ਆ ਕ੍ਰਾਂਤੀਕਾਰੀ ਜੀ ਉਹਨਾਂ ਦਾ ਮੈਨੂੰ ਜਾਣਦਾ ਨਹੀਂ ਬਾਪੂ ਮੈਂ ਤਾਂ ਸਾਡੇ ਵਾਲੇ ਪਿੰਡਾਂ ਵਾਲੇ ਬੰਦਿਆਂ ਨੂੰ ਜਾਣਦਾ ਵੀ ਫਲਾਣਾ ਜਾਗਰ ਸਮਾਂ ਫਲਾਣਾ ਜਾਂਟਾ ਅਤੇ ਤੀਜਾ ਮਹਿੰਦਰ ਹੈ ਅਤੇ ਚੌਥਾ ਚਲੋ ਯਾਦ ਕਰਨਾ ਪਰ ਓਵਰਆਲ ਉਹਨਾਂ ਦਾ ਮੈਂ ਜਿੱਥੋਂ ਤੱਕ ਸਾਰਿਆਂ ਦਾ ਕਹਿਣਾ ਉਦੋਂ ਪਹਿਲਾਂ ਜਿਹੜੇ ਬਹੁਤ ਹੀ ਪੇਸ਼ੈਂਸ ਨਾਲ ਪਹਿਲਾਂ ਇੰਟਰਵਿਊ ਦੇ ਕੇ ਗਏ ਉਹ ਕਰਨਾਟਕ ਦੇ ਕਿਸਾਨ ਸੀਗੇ ਕਿਸਾਨ ਆਗੂ ਜਿਹੜੇ ਸੀਗੇ ਉਹ ਪਹਿਲਾਂ NDTV ਜਿਹੜਾ ਰਵੀਸ਼ ਕੁਮਾਰ ਜਿਹਦੇ 'ਤੇ ਐਂਕਰ ਆ ਉਹਨਾਂ ਨਾਲ ਗੱਲਬਾਤ ਕਰ ਰਹੀ ਸੀ ਉਹਨਾਂ ਨੇ ਵਿਚਾਰੀ ਨੇ ਆਪਾਂ ਨੂੰ ਫਿਰ ਵੀ ਔਖਾ ਹੀ ਸੀਗੀ ਉਹਨੇ 10-15-20 ਮਿੰਟ ਉੱਥੇ ਬਹਿ ਕੇ ਗੱਲ ਸੁਣੀ ਉਦੋਂ ਬਾਅਦ ਮਹਾਰਾਸ਼ਟਰ ਦੇ ਕਿਸਾਨ ਆ ਉਹਨਾਂ ਨੇ ਬੜਾ ਚੰਗੇ ਤਰੀਕੇ ਨਾਲ ਗੱਲ ਸੁਣੀ ਸੋ ਓਵਰਆਲ ਪਰ ਮੈਂ ਸਾਰੀ ਗੱਲ ਦਾ ਕਹਿਣਾ ਵੀ ਕਿਸਾਨ ਆਗੂ ਇੱਕ ਗੱਲ 'ਤੇ ਇੱਕ ਮਤ ਨੇ ਵੀ ਅਸੀਂ 3 ਕਾਨੂੰਨ ਰੱਦ ਕਰਾ ਕੇ ਜਾਵਾਂਗੇ ਨਾ ਕਿ ਅਮੈਂਡਮੈਂਟ ਨਾ ਕਿ ਉਹਦੇ ਵਿੱਚ ਕੋਈ ਚੇਂਜ ਵੀ ਹੋ ਸਕਦਾ ਕੱਲ੍ਹ ਉਹਨਾਂ ਨੇ ਕਿਹਾ ਵੀ MSP ਲੈ ਲਓ ਤਾਂ ਇਹਦਾ ਮਤਲਬ ਕਿ MSP 'ਤੇ ਕਿਸਾਨ ਆਗੂ ਜਿਹੜਾ ਅੰਦੋਲਨ ਖਤਮ ਨਹੀਂ ਕਰਨਗੇ ਇਹ ਆਪਾਂ ਨੂੰ ਚੰਗੀ ਗੱਲ ਆ ਲਗਾਤਾਰ ਇੱਥੇ ਮੀਟਿੰਗ ਹੋਈ ਆ ਕੱਲ੍ਹ ਨੂੰ ਸ਼ਾਇਦ 12-12 ਹੈ ਨਾ ਬਈ ਮੈਨੂੰ ਲੱਗਦਾ ਇੰਨਾ ਕੁ ਟਾਈਮ ਹੈ ਨਾ 12-12 ਵਜੇ ਇਹਨਾਂ ਦੀ ਜਿਹੜੀ ਮੀਟਿੰਗ ਆ ਫਿਰ ਤੋਂ ਜਿਹੜਾ ਹੈਗਾ ਤੋਮਰ ਜਿਹੜੇ ਕਿ ਇੱਥੋਂ ਦੇ ਖੇਤੀਬਾੜੀ ਮੰਤਰੀ ਉਹਨਾਂ ਨਾਲ ਹੋਣੀ ਹੈ ਉਦੋਂ ਬਾਅਦ ਤੁਹਾਡੀ ਗੱਲ ਜਿਹੜਾ ਤੁਸੀਂ ਮੈਨੂੰ ਇਹਨਾਂ ਦੇ ਕਹੀ ਜਾਂਦੇ ਸੀ ਮੈਂ ਭਰਾਵਾ ਔਖਾ ਸੌਖਾ ਹੋ ਕੇ ਵਿੱਚ ਬੇਇੱਜ਼ਤੀ ਕਰ ਵੀ ਦਿੱਤੀ ਅਤੇ ਕਰਾ ਵੀ ਲਈ ਫਿਰ ਵੀ ਮੈਂ ਤੁਹਾਨੂੰ ਦੱਸਦਾ ਮੈਨੂੰ ਕਹਿੰਦਾ ਤੂੰ ਪੱਤਰਕਾਰ ਉਹ ਮੈਂ ਕਿਹਾ ਮੈਂ ਦੇਸੀ ਜੱਟਾਂ ਭਰਾਵਾ ਮੈਂ ਕਿਤੇ ਪੱਤਰਕਾਰੀ ਕਰਦਾ ਰਹਿੰਦਾ ਪਰ ਬਾਈ ਨੇ ਮੇਰਾ ਬੜਾ ਸਾਥ ਦਿੱਤਾ ਭਰਾ ਮੇਰੇ ਆ ਇਹ ਇੱਥੇ ਲਗਭਗ ਆਪਾਂ ਨੂੰ ਜਿਹੜਾ ਹੈਗਾ ਬਾਈ ਨੇ ਅਸਲ ਦੇ ਵਿੱਚ ਮੈਂ ਕੁਦਰਤੀ ਤੌਰ 'ਤੇ ਪੈ ਨਹੀਂ ਆਇਆ ਸੀ ਇੱਧਰਲੇ ਪਾਸੇ ਬੰਦੇ 'ਤੇ ਆ ਗਏ ਸੋ ਇੱਥੇ ਕਰ ਲਿਆ ਸੋ ਲਗਾਤਾਰ ਤੁਹਾਡੀਆਂ ਗੱਲਾਂ ਆਪਾਂ ਉੱਥੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ ਠੀਕ ਹੈ ਅਤੇ ਪਰ ਜਿਹੜਾ ਹੈਗਾ ਥੋੜ੍ਹਾ ਜਿਹਾ ਇਹ ਆ ਵੀ ਤੁਸੀਂ ਵੀ ਦਬਾਅ ਬਣਾਈ ਰੱਖੋ ਇਹਨਾਂ 'ਤੇ ਦੱਬੀ ਤੁਰੀ ਆਓ ਵੀ ਭਾਈ ਅਸੀਂ ਇੱਥੋਂ 1 ਇੰਚ ਨਹੀਂ ਛੱਡਣਾ ਅਤੇ ਇਹ ਕਿਸਾਨ ਆਗੂ ਨੂੰ ਮੈਂ ਤੁਹਾਡੇ ਸਾਹਮਣੇ ਕਹਿਦਾ ਵੀ ਜੇਕਰ ਤੁਸੀਂ ਕੋਈ ਗਲਤੀ ਕਰਤੀ ਲਾਲਚ 'ਚ ਆ ਕੇ ਜਾਂ ਊਂ ਹੋ ਗਈ ਤਾਂ ਭਰਾਵੋ ਫਿਰ ਪੰਜਾਬੀ ਕੀ ਕਰਦੇ ਹੁੰਦੇ ਆ ਉਹ ਤੁਹਾਨੂੰ ਦੱਸਦਾ ਸੋ ਮੈਨੂੰ ਬੜਾ ਚੰਗਾ ਲੱਗਿਆ ਲਗਾਤਾਰ ਕਿਉਂਕਿ ਬਾਈ 3-4-5 ਦਿਨਾਂ ਤੋਂ ਮੈਂ ਸੰਘ ਭਾਈ ਜਾਣਾ ਹੈ ਨਾ ਕਿਤੇ ਉੱਧਰ ਜਾਂਦਾ ਤੁਸੀਂ ਬਾਈ ਰਾਤ ਨੂੰ ਪਾਲੇ 'ਚ ਮਰਦੇ ਹੋ ਇੱਥੇ 26-26 ਕਿਲੋਮੀਟਰ ਦੀਆਂ 30-30 ਕਿਲੋਮੀਟਰ ਦੀਆਂ ਲਾਈਨਾਂ ਲੱਗੀਆਂ ਅਤੇ ਆਪਾਂ ਜਿਹੜੇ ਜਿਨ੍ਹਾਂ ਨੇ ਆਪਣੀ ਗੱਲ ਰੱਖੀ ਨੇ ਉਹਨਾਂ ਨਾਲ ਬੜੇ ਚੰਗੇ ਤਰੀਕੇ ਨਾਲ ਗੱਲ ਰੱਖੀ ਹੈ ਸੋ ਜਿੱਥੇ ਕੋਈ ਵੀ ਨਹੀਂ ਪਹੁੰਚਿਆ ਉੱਥੇ ਆਪਾਂ ਪਹੁੰਚੇ ਹੁਣ ਇਹਨੂੰ ਜੇਕਰ ਕਿਤੇ ਦੂਜੇ ਚੈਨਲ ਵਾਲੇ ਹੁੰਦੇ ਨਾ ਮੈਂ ਪੇਡ ਪੱਤਰਕਾਰ ਜਿਹਾ ਹੁੰਦਾ ਤਾਂ ਫਿਰ ਕਹਿੰਦੇ ਦੇਖੀਏ ਐਕਸਕਲੂਸਿਵ ਤਸਵੀਰੇ ਸਿੱਧੀ ਮੀਟਿੰਗ ਸੀ ਹੈ ਨਾ ਸੋ ਪਰ ਵੀਰ ਮੇਰਿਓ ਆਪਦੇ ਭਰਾ ਦਾ ਮਾਣ ਵਧਾਉਂਦੇ ਰਹੋ ਇਸ ਪੇਜ ਨੂੰ ਗੁਰਪ੍ਰੀਤ ਕੋਟਰੀ ਨੂੰ ਲਾਈਕ ਕਰ ਲਓ ਫੋਲੋ ਕਰ ਲਓ ਸ਼ੇਅਰ ਕਰ ਲਓ ਟਵਿੱਟਰ 'ਤੇ ਵੀ ਅਤੇ ਯੂਟਿਊਬ ਚੈਨਲ ਆ ਗੁਰਪ੍ਰੀਤ ਕੋਟਰੀ ਇਹਨੂੰ ਵੀ ਜਿਹੜਾ ਹੈਗਾ ਤੁਸੀਂ ਸਬਸਕ੍ਰਾਈਬ ਕਰ ਲਓ ਤਾਂ ਕਿ
ਆਪਾਂ ਤੁਹਾਨੂੰ ਸਾਰੀ ਕਵਰੇਜ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਕੱਲ੍ਹ ਦਾ ਦਿਨ ਬੜਾ ਅਹਿਮ ਹੈ ਕਿਉਂਕਿ ਤੋਮਰ ਨੇ ਇਹ ਕਿਹਾ ਸੀਗਾ ਵੀ ਸ਼ਾਇਦ ਅਸੀਂ ਕੱਲ੍ਹ ਨੂੰ ਕੋਈ ਨਾ ਕੋਈ ਹੱਲ ਕੱਢ ਦਿਆਂਗੇ। ਸੋ ਤਾਂ ਕਰਕੇ ਮੇਰੇ ਪਿੰਡੋਂ ਹੀ ਫੋਨ ਆਇਆ ਸੀ ਸਾਡੇ ਪਿੰਡ ਵਾਲੇ ਗਾਲੇ ਦਾ, ਉਹ ਕਹਿੰਦਾ ਮੈਂ ਆਉਣਾ ਯਾਰ ਕੱਲ੍ਹ ਨੂੰ, ਕਹਿੰਦਾ ਆਪਾਂ ਪਟਾਕੇ ਪਾਉਣੇ ਆ। ਉਹ ਮੈਂ ਕਿਹਾ ਤੂੰ ਖੜਾ ਰਹਿ, ਤੂੰ ਬੰਦਾ ਤੱਤਾ ਹੈ। ਅਤੇ ਪਰ ਮੇਨ ਮੁੱਦਾ ਇਹ ਆ ਵੀ ਲੋਕਾਂ ਦੇ ਵਿੱਚ ਉਤਸ਼ਾਹ, ਸਾਡੇ ਜਿਹੜੇ ਲੀਡਰ ਆ ਉਹਨਾਂ 'ਤੇ ਬਕਾਇਦਾ ਤੌਰ 'ਤੇ ਅਸੀਂ ਪ੍ਰੈਸ਼ਰਾਈਜ਼ ਕਰਨਾ ਸ਼ੁਰੂ ਕੀਤਾ। ਹੁਣ ਮੈਂ ਜਾਣਦਾ ਅਤੇ ਕੋਈ ਨਾ ਮੈਂ ਫੜ ਲਿਆ ਕਰਨਾ, ਪਰ ਤੁਸੀਂ ਸ਼ੇਰਾਂ ਵਾਲੀ ਧੁੱਕੀ ਕੱਢ ਦਿਆ ਕਰੋ ਬੇਸਿਕਲੀ। ਅਤੇ ਜਿਹੜਾ ਹੈਗਾ ਕਿਸੇ ਵੀਰ ਨੇ ਵੀਡੀਓ ਪਾਉਣੀਆਂ ਹੋਣਗੀਆਂ ਪਾ ਲਿਆ ਕਰੋ, ਪਰ ਪੂਰੀਆਂ। ਅਤੇ ਉਹਦੇ ਘੱਟੋ ਘੱਟ ਹੈਸ਼ਟੈਗ ਜਿਹੜਾ ਹੈਗਾ ਫਾਰਮਰ ਪ੍ਰੋਟੈਸਟ, ਹੈਸ਼ਟੈਗ ਗੁਰਪ੍ਰੀਤ ਕੋਟਲੀ ਪਾ ਦਿਆ ਕਰੋ, ਕਿਉਂਕਿ ਤੁਹਾਨੂੰ ਮੈਨੂੰ ਪਤਾ ਲੱਗੇ ਕਿਤੇ ਵੀਡੀਓ ਕੱਟ ਕੱਟ ਕੇ ਤਾਂ ਨਹੀਂ ਪਾਈ ਜਾਂਦੇ, ਉਹਦਾ ਚੰਗਾ। ਬਾਕੀ ਜਿਹੜਾ ਹੈਗਾ ਦੱਬੀ ਤੁਰੀ ਆਓ ਕੰਮ ਨੂੰ, ਸ਼ੇਰਾਂ ਵਾਲੀ ਧੁੱਕੀ ਕੱਢ ਦਿਆ ਕਰੋ। ਕੱਲ੍ਹ ਨੂੰ ਫਿਰ ਆਪਾਂ ਸਾਰਾ ਲਾਈਵ ਦਿਖਾਵਾਂਗੇ। ਅਤੇ ਜਿਹੜਾ ਹੈਗਾ ਹੋਰ ਆਪਾਂ ਧੰਨਵਾਦ ਆ, ਮੈਂ ਵੀ ਪੈਣ ਪੂਣ ਦੀ ਜਗ੍ਹਾ ਜੁਗਾ ਲੱਭਦਾ। ਜੇਕਰ ਮੈਨੂੰ ਕੋਈ ਇੱਥੇ ਜਿਹੜਾ ਹੈਗਾ ਬਾਈ ਸ਼ਿੰਭੂ ਬਾਰਡਰ 'ਤੇ ਦੇਖ ਰਿਹਾ, ਤਾਂ ਮੇਰੇ ਕੋਲ ਹੁਣ ਭਰਾਵੋ ਪੈਣ ਨੂੰ ਥਾਂ ਹੈ ਨਹੀਂ ਗੀ। ਜੇ ਕਿਸੇ ਕੋਲ ਟਰਾਲੀ ਟਰੂਲੀ ਜਗ੍ਹਾ ਤਾਂ ਮੈਨੂੰ ਫੋਨ ਕਰ ਲਿਓ ਆਹ ਮੇਰੇ ਨੰਬਰ 'ਤੇ, ਕਿਉਂਕਿ ਮੇਰਾ ਜਿਹੜਾ ਸੀਗਾ ਮੇਰਾ ਜਿਹੜਾ ਸਾਰਾ ਪਿੰਡ ਵਾਲੇ ਸੀਗੇ ਉਹ ਸਾਡੇ, ਅਸੀਂ ਕਹਿੰਦੇ ਬਹਾਦਰਗੜ੍ਹ ਵਾਲੇ ਬਾਰਡਰ 'ਤੇ ਸੀਗੇ, ਅਤੇ ਹੁਣ ਪੈਣ ਨੂੰ ਜਗ੍ਹਾ ਨਹੀਂ ਤੇ ਹੁੰਦੀ ਸੀਗੀ। ਅਤੇ ਜੇ ਕੋਈ ਬੰਦਾ ਇੱਥੇ ਮੈਨੂੰ ਸ਼ਿੰਭੂ ਬਾਰਡਰ 'ਤੇ ਦੇਖਦਾ ਮੈਨੂੰ ਕਾਲ ਜ਼ਰੂਰ ਕਰ ਲੈ ਵੀਰ ਮੇਰੇ, ਇੱਥੇ ਜੋ ਕੋਈ ਟਰਾਲੀ ਟਰੁਲੀ ਹੈਗੀ ਤੁਸੀਂ ਪੈ ਜਾਂਗੇ ਤੜ ਕੇ ਫਿਰ ਉੱਠ ਕੇ ਕਰਨਾ। ਬਿਲਕੁਲ ਚਲੋ ਧੰਨਵਾਦ ਜੀ। ਹਾਂਜੀ ਗੁਰਪ੍ਰੀਤ ਕੋਟਲੀ, ਮੈਂ ਬਾਈ ਨਾਲ ਵੀ ਗੱਲ ਕਰਦਾ ਬਾਈ, ਤੁਹਾਡਾ ਬਹੁਤ ਧੰਨਵਾਦ ਯਾਰ ਤੁਹਾਡੇ ਕਰਕੇ, ਮੈਂ ਕਹਿੰਦਾ ਬੜਾ ਤਕੜੇ ਬੰਦੇ ਹੱਥ ਲਾ ਕੇ। ਚਲੋ ਠੀਕ ਹੈ ਮੇਰਾ ਕੋਟਲੀ ਅਤੇ ਬਾਈ ਮੇਰਾ ਮੁਕਤਸਰ ਸਾਹਿਬ ਬਾਈ ਮੁਕਤਸਰ ਸਾਹਿਬ। ਸੋ ਬਹੁਤ ਧੰਨਵਾਦ ਬਾਈ, ਇਹਨੂੰ ਸ਼ੇਅਰ ਕਰ ਲਓ ਵੱਧ ਤੋਂ ਵੱਧ ਮੈਕਸੀਮਮ। ਆਪਾਂ ਸਿੱਧਾ ਤੁਹਾਡੀਆਂ ਗੱਲਾਂ ਸਿੱਧੇ ਦੇਸੀ ਭਾਸ਼ਾ 'ਚ ਉਹਨਾਂ ਨੂੰ ਸਮਝਾਤੀਆਂ, ਬਾਕੀ ਦੇਖਦੇ ਹਾਂ ਜਿਹੜਾ ਹੈਗਾ ਕੀ ਬਣਦਾ। ਜਿਹੜਾ ਮਾਲਕ ਕਹਿੰਦਾ ਵੀ ਜਿਹੜਾ ਹੈਗਾ ਰੇਡਰ ਰਹਿੰਦਾ ਅਤੇ ਮੁੜਦਾ ਜਿਵੇਂ ਉਹਦੇ ਵਾਲੇ ਕਹਿੰਦੇ ਹੁੰਦੇ ਆ। ਸੋ ਧੰਨਵਾਦ ਬਾਈ ਤੁਹਾਡਾ।